ਪਿੱਠ 'ਤੇ 37 ਕਿਲੋ ਦਾ ਫਰਿੱਜ ਅਤੇ 15,000 ਉੱਚੇ ਪਹਾੜਾਂ ਉੱਪਰ 112 ਕਿਲੋਮੀਟਰ ਤੱਕ ਚੜ੍ਹਾਈ ਕੋਈ ਆਸਾਨ ਕੰਮ ਨਹੀਂ ਹੈ। ਪਰ ਮੈਟ ਜੋਨਸ ਨੇ ਅਜਿਹਾ ਕਿਉਂ ਕੀਤਾ? ਉਹਨਾਂ ਨੇ 34 ਘੰਟਿਆਂ ਵਿੱਚ ਲੈਂਗੋਲੇਨ ਰਾਊਂਡ ਦੀ 2 ਵਾਰ ਪੈਦਲ ਚੜ੍ਹਾਈ ਕੀਤੀ। ਇਹ ਇੱਕ ਤਰ੍ਹਾਂ ਦਾ ਸਰਕੂਲਰ ਰੂਟ ਹੈ ਜੋ ਬ੍ਰਿਟੇਨ ਦੇ ਉੱਤਰੀ ਵੇਲਸ ਵਿੱਚ ਹੈ। ਮੈਟ ਨੇ ਅਜਿਹਾ ਉਸ ਆਸ਼ਰਮ ਦੇ ਫੰਡ ਜੋੜਨ ਲਈ ਕੀਤਾ ਜਿੱਥੇ ਅਜਿਹੇ ਬੱਚਿਆਂ ਨੂੰ ਰੱਖਿਆ ਜਾਂਦਾ ਹੈ ਜੋ ਕਿਸੇ ਗੰਭੀਰ ਬਿਮਾਰੀ ਨਾਲ ਜੂਝ ਰਹੇ ਹੋਣ। ਮੈਟ ਨੇ ਆਪਣੀ ਪਤਨੀ ਨਾਲ ਸ਼ਰਤ ਲਗਾਈ ਸੀ, ਪਰ ਬੀਤੇ ਸਾਲ ਕ੍ਰਿਸਮਸ ਤੋਂ ਪਹਿਲਾਂ ਉਹਨਾਂ ਦੀ ਪਤਨੀ ਦੀ ਮੌਤ ਹੋ ਗਈ ਸੀ। ਪਰ ਸ਼ਰਤ ਪੂਰੀ ਕਰਨ ਦੇ ਲਈ ਪਿੱਠ ਉੱਪਰ ਫਰਿੱਜ ਲੱਦ ਕੇ ਪਹਾੜ ਚੜ੍ਹਨ ਦੀ ਕੀ ਜ਼ਰੂਰਤ ਸੀ? ਦਰਅਸਲ ਮੈਟ ਦੀ ਬੀਤੇ ਸਤੰਬਰ ਵਿੱਚ ਹਿੱਪ ਰਿਪਲੇਸਮੈਂਟ ਸਰਜਰੀ ਹੋਈ ਸੀ। ਸਰਜਰੀ ਤੋਂ ਬਾਅਦ ਡਾਕਟਰ ਨੇ ਉਹਨਾਂ ਨੂੰ ਥੋੜ੍ਹੀ ਸਾਵਧਾਨੀ ਵਰਤਣ ਨੂੰ ਕਿਹਾ ਸੀ। ਉਦੋਂ ਹੀ ਉਹਨਾਂ ਦੀ ਪਤਨੀ ਨੇ ਮਜ਼ਾਕ ਵਿੱਚ ਕਿਹਾ ਸੀ ਕਿ ਅਗਲੀ ਵਾਰ ਇਹ ਆਦਮੀ ਆਪਣੀ ਪਿੱਠ ਉੱਪਰ ਫਰਿੱਜ ਲੱਦ ਕੇ ਲੈਂਗੋਲੇਨ ਰਾਊਂਡ 'ਤੇ ਚੜ੍ਹਾਈ ਕਰੇਗਾ। ਇਸ ਉੱਪਰ ਮੈਟ ਨੇ ਆਪਣੀ ਪਤਨੀ ਨਾਲ ਸ਼ਰਤ ਲਗਾਈ ਕਿ ਉਹ ਅਜਿਹਾ ਇੱਕ ਵਾਰ ਨਹੀਂ ਬਲਕਿ 2 ਵਾਰ ਕਰੇਗਾ। ਹਾਲਾਂਕਿ ਜੋ ਗੱਲ ਕਦੇ ਮਜ਼ਾਕ ਵਿੱਚ ਕਹੀ ਗਈ ਸੀ ਉਹ ਜਨਵਰੀ ਅਖੀਰ ਤੱਕ ਹਕੀਕਤ ਬਣ ਗਈ। ਮੈਟ ਨੇ BBC ਰੇਡੀਓ 5 ਲਾਈਵ 'ਤੇ ਕਿਹਾ, "ਮੈਂ ਇਹ ਮੰਨਣ ਲੱਗ ਗਿਆ ਸੀ ਕਿ ਪਹਾੜ ਹੀ ਮੇਰੀ ਚਰਚ ਹਨ।